ਚਿੱਟੇ ਦੇ ਨਾਲ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਿੰਡ ਦੇ ਸੈਂਕੜੇ ਲੋਕ ਥਾਣੇ ਪਹੁੰਚ ਗਏ। ਦੱਸ ਦਈਏ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਟਰੈਪ ਲਗਾ ਕੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਉਸਨੂੰ ਥਾਣੇ ਲੈ ਗਏ। ਪਹਿਲਾਂ ਉਸਦੀ ਛਿੱਤਰ ਪਰੇਡ ਕੀਤੀ ਗਈ। ਪਹਿਲਾਂ ਵੀ ਇਸ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਈ ਮੌਤਾਂ ਹੋ ਚੁੱਕੀਆਂ ਨੇ। ਮਾਮਲਾ ਲਹਿਰਾ ਗਾਗਾ ਦੇ ਪਿੰਡ ਕੋਟੜਾ ਲਹਿਲ ਦਾ ਹੈ, ਜਿੱਥੇ 22 ਸਾਲ ਦੇ ਨੌਜਵਾਨ ਕਰਨਵੀਰ ਸਿੰਘ ਦੀ ਚਿੱਟੇ ਕਾਰਨ ਮੌਤ ਹੋ ਗਈ। ਹਾਲੇ ਪਿਛਲੇ ਸਾਲ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਸੀ। ਪਿੰਡ ਦੇ ਲੋਕ ਨਸ਼ੇੜੀਆਂ ਤੋਂ ਇੰਨੇ ਦੁਖੀ ਹੋ ਚੁੱਕੇ ਨੇ ਕਿ ਅੱਜ ਟਰੈਪ ਲਗਾ ਕੇ ਉਹਨਾਂ ਨੇ ਇੱਕ ਤਸਕਰ ਨੂੰ ਕਾਬੂ ਕੀਤਾ, ਜਿਸ ਨੂੰ ਲਹਿਰਾ ਦੀ ਪੁਲਿਸ ਹਵਾਲੇ ਕੀਤਾ ਗਿਆ। ਪਿੰਡ ਦੇ ਵਿੱਚ ਲੱਗੀ 3 ਲੱਖ ਰੁਪਏ ਦੀ ਜਿੰਮ ਵੀ ਪੱਟ ਕੇ ਨਸ਼ਾ ਦੀ ਪੂਰਤੀ ਦੇ ਲਈ ਇਹ ਨਸ਼ੇੜੀ ਵੇਚ ਗਏ। ਤਾਂ ਹੁਣ ਪੁਲਿਸ ਦੇ ਹਵਾਲੇ ਇੱਕ ਨਸ਼ਾ ਤਸਕਰ ਨੂੰ ਕੀਤਾ ਗਿਆ ਔਰ ਇੱਕ ਨੌਜਵਾਨ ਜਿਸ ਦੀ ਉਮਰ 22 ਸਾਲ ਦੀ ਹੈ, ਕਰਨਵੀਰ ਸਿੰਘ ਉਸਦਾ ਨਾਮ ਸੀ, ਔਰ ਉਹ ਵੱਧ ਨਸ਼ਾ ਲੈਣ ਦੇ ਨਾਲ ਮੌਤ ਦੇ ਮੂੰਹ ਵਿੱਚ ਚਲਾ ਗਿਆ। ਤਾਂ ਰੋਹ ਦੇ ਵਿੱਚ ਆਏ ਲੋਕ ਅੱਜ ਥਾਣੇ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਨਸ਼ੇ ਦੇ ਸੌਦਾਗਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਕਈ ਮੌਤਾਂ ਨੌਜਵਾਨਾਂ ਦੀਆਂ ਹੋ ਚੁੱਕੀਆਂ ਨੇ। ਤਾਂ ਚਿੱਟੇ ਦੇ ਨਾਲ ਇੱਕ ਹੋਰ ਘਰ ਦਾ ਚਿਰਾਗ ਬੁੱਝ ਗਿਆ। ਹਾਲੇ ਪਿਛਲੇ ਸਾਲ ਇਸ ਨੌਜਵਾਨ ਦਾ ਵਿਆਹ ਹੋਇਆ ਸੀ। ਤਾਂ ਇਕੱਠੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਉਹ ਕਮੇਟੀ ਵੀ ਬਣਾਉਣਗੇ ਤਾਂ ਜੋ ਅਜਿਹੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਸਕੇ। ਥਾਣੇ ਅੱਜ ਅਸੀਂ ਚਿੱਟੇ ਦੇ ਸੰਬੰਧ 'ਚ ਆਏ ਹਾਂ ਜੀ। ਕੱਲ੍ਹ ਸਾਡੇ ਪਿੰਡ 'ਚ ਨੌਜਵਾਨ ਮੁੰਡੇ ਦੀ ਇੱਕ ਚਿੱਟੇ ਨਾਲ ਮੌਤ ਹੋਈ ਹੈ ਜੀ। ਕੱਲ੍ਹ ਅਸੀਂ 4 ਵਜੇ ਤੋਂ ਇਹਨਾਂ ਦਾ ਟਰੈਪ ਲਾਇਆ ਹੋਇਆ ਸੀਗਾ ਜੀ, ਇਹਨਾਂ ਨੂੰ ਫੜਨ ਵਾਸਤੇ। ਇਹ ਨਹਿਰ 'ਤੇ 4 ਬੰਦੇ ਐਨ ਨਸ਼ੇ ਨਾਲ ਧੁੰਦ ਪੂਰੇ ਬੈਠੇ ਸੀਗੇ। ਸਾਡੇ 2 ਬੰਦੇ ਲੇਟ ਹੋ ਗਏ ਨਹੀਂ, ਅਸੀਂ ਇਹਨਾਂ ਨੂੰ ਸੰਦੇਹਾਂ ਦਿਨੇ ਫੜ ਲਾਂਦੇ 4 ਵਜੇ। ਫਿਰ ਅਸੀਂ ਸ਼ਾਮ ਨੂੰ 8 ਵਜੇ ਤਕਰੀਬਨ ਅਸੀਂ ਇਕੱਠੇ ਹੋਏ ਸਾਰੇ। ਅਸੀਂ ਇਹਨਾਂ ਨੂੰ 2000 ਰੁਪਈਆ ਦਿੱਤਾ ਜੀ, ਉਹਨਾਂ ਦੀ ਵੀਡੀਓ ਵੀ ਬਣਾਈ ਅਸੀਂ ਨੇ, ਉਹ ਸਾਡੇ ਲਵੇ ਪਰੂਫ ਹੈਗਾ ਹੈਗਾ। ਫਿਰ ਬੰਦੇ ਨੂੰ ਫੋਨ ਕਰਿਆ ਵੀ ਸਾਨੂੰ, ਉਹ ਬੰਦੇ ਨੂੰ ਕਿਹਾ ਵੀ ਚਿੱਟਾ ਚਾਹੀਦਾ ਹੈਗਾ। ਉਹ ਕਹਿੰਦਾ ਮੈਨੂੰ ਚਿੱਟਾ ਚਾਹੀਦਾ, ਕਹਿੰਦਾ ਵੀ ਮੇਰੀ ਮੰਮੀ ਘਰ ਪਤਾ ਲੱਗ ਜੂਗਾ ਵੀ ਉੱਠਦਾ। ਉਹ ਕਹਿੰਦਾ ਵੀ ਚੱਲ ਤੂੰ ਟੂਡੀਆਂ ਲਵੇ ਆ ਜਾ। ਨਹਿਰ 'ਤੇ ਵੱਗ ਗਿਆ ਜਦੋਂ ਇਹ, ਅਸੀਂ ਗੱਡੀ 'ਚੋਂ ਫੜੇ, ਇਹਦੇ ਨਾਲ ਅਸੀਂ ਇਹਦੀ ਥਾਪੜਾ ਅਪਰੇਟ ਵੀ ਕਰੀ ਹੈਗੀ, ਇਹਦੇ ਲਵੋਂ ਚਿੱਟਾ ਬਰਾਮਦ ਕੀਤਾ ਅਸੀਂ ਨੇ। ਉਦੋਂ ਬਾਅਦ ਅਸੀਂ ਪਿੰਡ ਦੇ ਚੌਂਕ 'ਚ ਲਏ, ਉੱਥੇ ਬੁੜੀਆਂ ਵੀ ਇਕੱਠੀਆਂ ਹੋਈਆਂ, 100-200 ਬੰਦੇ ਦਾ ਪਿੰਡ ਦਾ ਇਕੱਠ ਹੋਇਆ ਉੱਥੇ। ਉਦੋਂ ਬਾਅਦ ਅਸੀਂ ਨੇ ਪੁਲਿਸ ਬੁਲਾਈ ਜੀ। ਉਹ ਮੁੰਡੇ ਦੀ ਮੌਤ ਇਹ ਚਿੱਟੇ ਕਾਰਨ ਹੋਈ ਹੈ ਜੀ, ਟੀਕਾ ਲੱਗਿਆ ਹੋਇਆ ਸੀਗਾ ਜੀ। ਮੈਂ ਇਹ ਦੇਖੇ ਵੀ ਨੇ ਜੀ, ਮੈਂ ਪਰਸੋਂ ਮੂਨ ਫੀਡ ਛੱਡਣ ਜਾ ਰਿਹਾ ਸੀਗਾ ਜੀ, ਇਹ 3 ਬੰਦੇ ਮੈਂ ਲੇਲਾਂ ਵਾਲੀ ਸਾਈਡ ਮੁੜਦੇ ਦੇਖੇ ਨੇ ਜੀ। ਇਹ 3 2 ਮਹੀਨੇ ਪਹਿਲਾਂ ਇਹ ਮੁੰਡੇ ਦੇ ਮੱਥੋਂ ਥਾਪੜੇ ਵੀ ਲੱਗੇ ਨੇ, ਇੱਕ ਹੋਰ ਹੈ ਜੀ ਜਿਹਦੀ, ਇਹ ਉਦੋਂ ਵੀ ਪਹਿਲਾਂ ਸ਼ੇੜੀਆਂ 'ਚ ਸਾਡੇ 3-3.5 ਲੱਖ ਰੁਪਏ ਦੀ ਜਿੰਮ ਤੀ ਜੀ। ਇਹ ਜਿਹੜੇ ਚਿੱਟੇ ਨਸ਼ੇੜੀ ਨੇ, ਇਹਨਾਂ ਨੇ ਸਾਡੇ ਪਿੰਡ ਦੀ ਜਿੰਮ ਵੇਚੀ ਆ, ਜਿਹੜੀਆਂ ਪਿੰਡ 'ਚ ਸਾਡੇ 1 ਮਹੀਨਾ ਪਹਿਲਾਂ ਇੱਕ ਹੋਮਗਾਰਡ 'ਚ ਨੌਜਵਾਨ ਸੀਗਾ ਰਮਦਾਸੀਆਂ ਦਾ ਜੀ, ਉਹ ਮੁੰਡੇ ਨੇ ਸੁਸਾਈਡ ਇਸੇ ਕਰਕੇ ਕੀਤੀ ਆ, ਡਿਪਰੈਸ਼ਨ ਚਲਾ ਗਿਆ, ਉਹ ਚਿੱਟੇ ਦਾ ਆਦੀ ਹੋ ਗਿਆ ਸੀਗਾ ਜੀ, ਉਹਨੇ ਵੀ ਸੁਸਾਈਡ ਕਰ ਲਈ, ਉਹਨਾਂ ਦੇ ਘਰੇ ਚੋਰੀ ਕਰੀ ਜੀ। ਸਾਡੇ ਚਿੱਟੇ ਨਾਲ 3-4 ਮੌਤਾਂ ਹੋ ਗਈਆਂ ਜੀ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ਼ ਢੁੱਕਦੀ ਕਾਰਵਾਈ ਕੀਤੀ ਜਾਵੇ, ਜੋ ਵੀ ਇਹ ਨਸ਼ਾ ਵੇਚਦੇ ਨੇ। ਅਸੀਂ ਜੀ ਨਸ਼ੇ ਦੇ ਖਿਲਾਫ਼, ਕੱਲ੍ਹ ਸਾਡੇ ਮੁੰਡੇ ਦੀ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ। ਇਹ ਚਿੱਟਾ ਵਿਕ ਰਿਹਾ ਜੀ, ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ 'ਚੋਂ, ਤਾਂ ਇਕੱਠ ਹੋਇਆ ਇਹ ਵੀ। ਬਸ ਕੋਈ ਉੱਥੇ ਰਹਿਣਾ ਚਾਹੀਦਾ, ਵੇਚਣ ਵਾਲਾ ਸਭ ਚੁਗੇ ਜਾਣ ਕੋਟੜੇ 'ਚੋਂ, ਸਭ ਦੇ ਜਵਾਕ ਗਾਲ ਰੱਖੇ ਨੇ ਇਹਨਾਂ ਨੇ। ਹਾਂਜੀ, ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਇਹ ਇਕੱਲਾ ਜਣਾ ਚੁਗਿਆ ਜਾਵੇ ਜਿਹੜੇ ਵੇਚਦੇ ਨੇ ਉੱਥੇ ਪਿੰਡ 'ਚ। ਰਾਤ ਫੜਿਆ ਵੀ ਹੈ ਜੀ ਇੱਕ ਮੁੰਡਾ, ਹਾਂਜੀ ਕੋਟੜੇ ਦਾ ਜੀ। ਇਸ ਤਰ੍ਹਾਂ ਦੀ ਮੰਗ ਕਰਦੇ ਹੋ? ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਛੱਡਣਾ ਹੈਗਾ, ਸਭ ਚੱਕਣੇ ਨੇ ਜੀ। ਨਹੀਂ ਪਹਿਲਾਂ ਕੋਈ ਨਹੀਂ ਬਣੀ, ਹੁਣ ਬਣਾਵਾਂਗੇ ਜੀ, ਹੁਣ ਜਦੋਂ ਸੇਕ ਪਹੁੰਚਿਆ ਹੁਣ ਲਾਜ਼ਮੀ ਬਣਾਵਾਂਗੇ, ਅੱਜੇ ਜਾ ਕੇ ਬਣਾਵਾਂਗੇ। ਗੱਲ ਹੋਈ ਹੈ ਇਹ, ਗੱਲ ਕੀ ਹੋਈ ਸੀ ਸਾਰੀ? ਇਹ ਚਿੱਟੇ ਦਾ ਸਾਡੇ ਪਿੰਡੋਂ ਮੁੰਡੇ ਦੀ ਕੱਲ੍ਹ ਇੱਕ ਦੀ ਡੈਥ ਹੋਈ ਆ,
ਇਹ ਜਿਹੜੇ ਚਿੱਟਾ ਉਹਦੇ ਨਾ ਸਰਿੰਜ ਦੇ ਨਿਸ਼ਾਨ ਨੇ ਚਿੱਟਾ ਲਾ ਕੇ ਵੱਧ ਓਵਰਡੋਜ਼ ਨਾਲ ਉਹ ਮੁੰਡਾ ਗੁਜ਼ਰ ਗਿਆ। ਇਹ ਜਿਹੜੇ ਇੱਕ ਲਿਆ ਰੱਖਿਆ ਕੱਲ੍ਹ ਫੜਿਆ ਗਿਆ ਉਹਦੇ ਸੰਬੰਧ 'ਚ ਆਇਆ ਸੀ। ਨਹੀਂ ਨਹੀਂ ਛਡਾਉਣ ਨਹੀਂ, ਉਹਦੇ ਕਾਰਵਾਈ ਕਰਾਉਣ ਵਾਸਤੇ ਆਇਆ। ਇਹ ਜੀ ਆਪਣੇ ਕੋਟੜਾ ਲਹਿਲ ਪਿੰਡ ਆ ਜਿਹੜਾ ਆਪਣੇ ਥਾਣੇ ਲਹਿਰੇ 'ਚ ਪੈਂਦਾ, ਉੱਥੇ ਲੋਕ ਕਾਫੀ ਮੇਰੇ ਕੋਲ ਇਕੱਠੇ ਹੋ ਕੇ ਜਾਏ ਸੀ, ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ 'ਚ ਕਾਫੀ ਜ਼ਿਆਦਾ ਨਸ਼ੇ ਦਾ ਰੁਝਾਨ ਵੱਧ ਰਿਹਾ, ਨਵੇਂ ਮੁੰਡੇ ਨਸ਼ੇ ਵੱਲ ਲੱਗ ਰਹੇ ਨੇ, ਅਤੇ ਵੀ ਉਹਨੂੰ ਠੱਲ ਪਾਈ ਜਾਵੇ। ਅਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਫੜ ਕੇ ਸਾਡੀ ਪੁਲਿਸ ਪਾਰਟੀ ਬਾਹਰ ਲੱਗ ਕੇ ਸੀ, ਉਹਦੇ ਹਵਾਲੇ ਵੀ ਕੀਤਾ, ਅਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਅਤੇ ਜੇ ਉੱਥੋਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤਾਂ ਜ਼ਬਤ ਸਰ ਕਾਰਵਾਈ ਕੀਤੀ ਜਾਊਗੀ। ਦੇਖੋ ਹਾਂ, ਇਹ ਜ਼ਿਕਰ ਕਰ ਰਹੇ ਸੀ ਮੌਤਾਂ ਹੋਈਆਂ ਨੇ, ਪਰ ਸਾਨੂੰ ਕੋਈ ਮੌਤ ਦੀ ਇਤਲਾਹ ਨਹੀਂ ਮਿਲੀ ਹੈਗੀ ਇਸ ਤਰ੍ਹਾਂ ਦੀ, ਕੋਈ ਪਿਛਲੇ ਸਮੇਂ ਦੌਰਾਨ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ, ਅਤੇ ਉਹਦੇ ਬਾਰੇ ਸਾਡੇ ਕੋਈ ਥਾਣੇ 'ਚ ਕੋਈ ਇਤਲਾਹ ਨਹੀਂ ਦਿੱਤੀ, ਅਤੇ ਅਗਰ ਕੋਈ ਇਤਲਾਹ ਦਿੱਤੀ ਹੁੰਦੀ ਫਿਰ ਜ਼ਰੂਰ ਦੋਸ਼ੀਆਂ ਖਿਲਾਫ਼ ਕਾਰਵਾਈ ਹੁੰਦੀ। ਦੇਖੋ, ਉਹਦੀ ਪੁਲਿਸ ਪਾਰਟੀ ਸਾਡੀ ਕੋਸ਼ਿਸ਼ ਕਰ ਰਹੀ ਹੈ, ਅਤੇ ਕੋਸ਼ਿਸ਼ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਵੇਗੀ, ਜੋ ਰਿਕਵਰੀ ਅਨੁਸਾਰ ਜਿਹੜੀ ਉਹਦੀ ਕਾਰਵਾਈ ਚੱਲ ਰਹੀ ਹੈ। ਦੇਖੋ, ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਇਹ ਨਸ਼ਾ ਵੇਚਦਾ ਹੈ ਜਿਹੜਾ ਬੰਦਾ ਉਹਨਾਂ ਨੇ ਫੜਾਇਆ ਪੁਲਿਸ ਪਾਰਟੀ ਨੂੰ, ਅਤੇ ਜੋ ਪਿੰਡ ਵਾਲੇ ਪਹਿਲਾਂ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ ਪਤਾ ਨਹੀਂ ਕਿਹੜੇ ਕਾਰਨ ਕਰਕੇ, ਪਰੰਤੂ ਅੱਜ ਕਾਫੀ ਲੋਕ ਇਕੱਠੇ ਹੋ ਕੇ ਪਿੰਡ ਦੇ ਆਏ ਨੇ, ਅਤੇ ਅਸੀਂ ਇਹਦੀ ਪ੍ਰੋਪਰ ਜਾਂਚ ਕਰਕੇ ਬਿਲਕੁਲ ਸਖ਼ਤ ਕਾਰਵਾਈ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ ਕਿ ਨਸ਼ਾ ਜਿਸ ਤਰ੍ਹਾਂ ਪਿੰਡ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਤੁਸੀਂ ਅੱਜ ਜਿਵੇਂ ਉੱਠੇ ਹੋ, ਇਸ ਤਰ੍ਹਾਂ ਸਾਰੇ ਪਿੰਡਾਂ ਨੂੰ ਹੀ ਇਕੱਲਾ ਇਹੀ ਪਿੰਡ ਨਹੀਂ, ਸਾਰਿਆਂ ਨੂੰ ਨਸ਼ੇ ਦੇ ਖਿਲਾਫ਼ ਉੱਠਣਾ ਪੈਣਾ ਹੈ। ਆਪਾਂ ਨੂੰ ਪਿੰਡਾਂ ਦੇ ਵਿੱਚ ਪਹਿਰੇ ਵੀ ਲਾਉਣੇ ਪੈਣੇ ਨੇ ਦਿਨ ਰਾਤ ਦੇ, ਕਿਉਂਕਿ ਨਸ਼ੇ ਆ ਜਿਹੜੇ ਦਿਨੇ ਹੀ ਚੱਲਦੇ ਨੇ, ਇਹਦਾ ਦਿਨ ਦੇ ਪਹਿਰੇ ਹੀ ਲਾਉਣੇ ਪੈਣਗੇ। ਇਹ ਸ਼ੱਕੀ ਬੰਦੇ ਜਿਹੜੇ ਬਾਹਰੋਂ ਆਉਂਦੇ ਨੇ, ਕੋਈ ਨਸ਼ਾ ਦੇਣ ਆਉਂਦੇ ਨੇ ਜਾਂ ਲੈਣ ਆਉਂਦੇ ਨੇ, ਉਹਨਾਂ ਨੂੰ ਵੀ ਰੋਕਣਾ ਪਊਗਾ। ਅਤੇ ਇੱਦਾਂ ਦੇ ਪਿੰਡਾਂ 'ਚ ਕਈਆਂ ਚੱਲਦੇ ਵੀ ਰਹੇ ਨੇ, ਬੜੇ ਸਕਸੈਸਫੁਲ ਹੋਏ ਨੇ। ਹਾਂਜੀ, ਇਸ ਪਿੰਡ ਦੀ ਅੱਜ ਮੈਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਇੱਕ ਕਮੇਟੀ ਬਣਾ ਰਹੇ ਨੇ 15 ਬੰਦਿਆਂ ਦੀ, ਅਤੇ ਉਹਦੇ ਮੁਤਾਬਕ ਫਿਰ ਇਹ ਪ੍ਰੋਪਰ ਵੀ ਕਿਹੜਾ ਬੰਦਾ ਨਸ਼ਾ ਕਰਦਾ ਉਹਦਾ ਨਸ਼ਾ ਛਡਾਉਣਾ ਪਊਗਾ, ਛਡਾਉਣ ਲਈ ਕੋਸ਼ਿਸ਼ ਕਰਨਗੇ। ਜਿਹੜੇ ਕਿ ਵੇਚਦੇ ਨੇ ਉਹਨਾਂ ਦੇ ਖਿਲਾਫ਼ ਐਕਸ਼ਨ ਲੈਣ ਲਈ ਇਹ ਸਾਨੂੰ ਇਤਲਾਹ ਦੇਣਗੇ।